गुड इवनिंग फ्रॉम पुर्तगाल लिस्बन। कल मैं इस तो मगरों आया सी, अज एक दिन बाद ही इतों वापसी निकल लगा वा। मैं चंगा बीएपी बिजनेसमैन बनया हुआ वा, एक दिन इतने तो एक दिन स्पेन है ना। तो इतने वीर को आया से जस्सा ढींसा, तो इधर मामा जी के बेटे ने विशव चट्ठा, कोमल चट्ठा, तो इधर भाई गोपी है ना। तो प्रोमिस करके चलने की खुले टाइम लिए, फिर गर्मी आ जाएगी, बीच बूच ते जावांगे। बस यही सी, कुछ एमरजेंसी आ गई जिस करके मैं इतने एक नाइट ही रुकिया, तो अच्छा फिर वापसी करवा ली है। तो चलो अगे मिलते हैं फिर आप रस्ते दे ना। लो जी फिर चल पे आप पुर्तगाल तो स्पेन नू, विश्व वीर चले ने छड़न आप एयरपोर्ट ते नाल अपने गोपी वीर ने। तो मैं तुम एक थोड़ी जी जानकारी जरूर देना चाहवागा कि जेडे वीर इंडिया के ना पुर्तगाल आना चाहते, यूरोप के कई कंट्रियां चाहते हैं, कितने पेपर छेती बन जाते हैं, कितने थोड़ा जहा टाइम लगता, तो उस बारे मैं वीर चट्ठे नूं कहांगा क्योंकि इन्होंने को पेपर भी ने पक्के भी काफ़ी टाइम के, तो ये थोड़ा जहा एक्सपीरियंस अपना साझा जरूर कर कि नवे जड़े आ रहे इन्हों गलों का ध्यान रखना चाहिए। चट्ठा साहब करोगे गल इधर? बस भाई बाकी तो अजकल सारे सियाने ने ना, भी जोड़ा आ रहा उन्होंने पता ही है भी पुर्तगाल यूरोप का पहले नंबर पर आ, जोड़ा तकरीबन डेढ़ साल के पेपर दे देता है, डेढ़ तो ला लो भी कुछ महीने उत्ते ला लो, कभी घट ला लो भी अपनी अपनी किस्मत भी आ। पुर्तगाल ना आओ, अगर आना है सही तरीके आओ, मतलब की जिवें लाओ भी जिवें आपां वाया डोंकी च भी आपां इह कहिंदे वी डोंकी ला के आओ, अगर सीधा राह तुहाडे कोल कोई आउंदा हैगा भी ऑप्शन तुहाडे कोल, अगर तुसीं डायरैक्ट पुर्तगाल आ रहे हो तां उहदे वर्गी रीस नहीं हैगी। ते पुर्तगाल पूरी कोऑपरेटिव जिहड़ी गवर्नमेंट आ पूरी कोऑपरेट करदी आ, पक्के होण वास्ते तुसीं टैक्स दिओ ते गवर्नमेंट नूं टैक्स दे के अपना मतलब कि सही काम करो। तुसीं साल डेढ़ साल दे विच तुसीं मतलब कि तुहानूं रेजिडेंसी दो साल दा कार्ड मिल जांदा, तो उस तो बाद है कि पांच साल बाद नैशनैलिटी या नैशनैलिटी लैके तुम यूरोप यूरोप के भी काम कर सकते हो, अदरवाइज तुम कि वर्ल्ड कित भी घूम सकते हो, भी ओन अराइवल हैगा तो मतलब कि सही है। अगर कोई लीगल वेज से आ रहा तो काम यह है कि वीर मेरे कई लोगों को पता नहीं है इतने भी पुर्तगाल पुर्तगाल लाई आ पेपर लेने पेपर लेने, पर यह आ कि भाजी 90% एग्रीकल्चर का काम जो इतने मतलब कि कोई भी लगा लो फ्रूट का काम ला लो, भी थोड़ा मेहनत करने वाला बंदे का काम, इतने मेहनत ज़्यादा है पैसे थोड़े घट ने, पर यह है कि पैसे का मुल उदों पै जाता है जो अपने को पेपर आ जा, मुल उदों पै जाता मेहनत का जो अपने को पेपर आ जाते हैं, तो पेपर की वैल्यू बहुत आ, पैसे थोड़े घट ने, पर यह आ उन्होंने वीर वास्ते जे अपने कई काम करते को नहीं, आप सोचने भी पुर्तगाल आ जाएंगे तो पेपर ले लेंगे, जो इतने आ गए खेती का काम करना पैदा, मालक कहता है भी आह काम करो तो वह अपने को नहीं, फिर वो वास्ते बड़ा औखा काम हो जाता। कुल मिला के इतने ना खेती का धंधा ज्यादा है। हाँ जी आप खाओ ना जिम्मे हम सारे किसी का मतलब कि थोड़े थोड़े विक रहे हैं फार्म बने ने, आ जे स्कूबा कहते हैं, आ जे हम जाल जा बने ना जो वाइट वाइट कलर का पोली हाउस, इन्हें स्कूबे कहते हैं, इधर इन्हों के वेखो प्लांटे लाए हैं, अगर आप गड्डी लंघ गए छोटे बूटे ने प्लांटा कहते हैं, प्लांटे लाए या मतलब सब्जी देने या किसी भी चीज़ के ला लो फुला देने, मतलब इवें का काम है, मीह पै रहा मीह के भी आपको कम करना पेगा। तो इतने एक गल होर भी है कि पे वेज कि किन्ने को पैसे बन जाते हैं? पे वेज भाजी डिपेंड करता है थोड़े से, दूजी पहली गल तो यह है कि इतने हम कॉन्ट्रैक्ट है 705 यूरो का, पांच दिन कम 8 घंटे सिर्फ, ओवर टाइम वो अलग आ भी ओवर टाइम, वैसे 705 यूरो का कॉन्ट्रैक्ट आ, वह तो वह यह है कि बंदा अगर तुम नॉर्मली लाओ तो 800-900 सैलरी हैगी है, 900 यूरो ला लो बस, ये बेसिक सैलरी से निकल जाती है बंद की, तो अपना खर्चा खुर्चा कट के 50,000 रुपया बन जाता इंडिया का। हाँ जी इंडिया का 50,000 बन जाता यानी कि वेले नो तो ठीक है, 50,000 सही है लगा इंडिया।
ਯੂਰਪ ਦੀਆਂ ਬਾਕੀ ਕੰਟਰੀਆਂ ਨਾਲੋਂ ਇਹ ਕੰਟਰੀ ਥੋੜਾ ਜਿਹਾ ਪੇਪਰ ਐਡਵਾਂਸ ਦੇ ਦਿੰਦੀ ਹੈ, ਜਲਦੀ ਦੇ ਦਿੰਦੀ ਹੈ, ਤੇ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਨੂੰ ਸਿਟੀਜ਼ਨ ਪਾਸਪੋਰਟ ਵੀ ਬਹੁਤ ਜਲਦੀ ਮਿਲ ਜਾਂਦਾ ਇੱਥੇ, ਜਲਦੀ ਮਿਲ ਜਾਂਦਾ, ਮਤਲਬ ਕਿ ਆਪਣਾ ਕਾਰਡ ਇਸ਼ੂ ਹੋ ਗਿਆ, ਮਤਲਬ ਕਿ ਕੁੱਲ ਮਿਲਾ ਕੇ 6-6 ਸਾਲ ਦੇ ਵਿੱਚ ਤੁਸੀਂ ਨੈਸ਼ਨੈਲਿਟੀ ਤੁਹਾਡੇ ਹੱਥ 'ਚ ਹੁੰਦੀ ਹੈ। ਔਰ ਬਾਕੀ ਕੰਟਰੀਆਂ ਦਾ ਜਿੱਥੋਂ ਤੱਕ ਮੈਂ ਟਰੈਵਲ ਕਰ ਰਿਹਾ ਨਾ ਯੂਰਪੀਅਨ ਕੰਟਰੀ ਦੇ ਵਿੱਚ, ਬਾਕੀ ਕੰਟਰੀਆਂ ਨਾਲੋਂ ਇੱਥੇ ਰਹਿਣਾ ਸਹਿਣਾ ਇੰਨਾ ਮਹਿੰਗਾ ਨਹੀਂ ਹੈਗਾ, ਅਤੇ ਗਰੋਸਰੀ ਵਗੈਰਾ ਵੀ ਸਭ ਕੁਛ ਥੋੜ੍ਹਾ ਜਿਹਾ ਬਾਕੀ ਕੰਟਰੀਆਂ ਦੇ ਅਕੋਰਡਿੰਗ ਇੱਥੇ ਸਸਤਾ ਸਸਤਾ ਹੈ, ਸਰਵਾਈਵ ਕਰਨਾ ਵੀ ਇੰਨਾ ਔਖਾ ਨਹੀਂ ਹੈਗਾ। ਪੁਲਿਸ ਵੀ ਬਿਨਾਂ ਵਜ੍ਹਾ ਤੋਂ ਕਿਸੇ ਨੂੰ ਰੋਕਦੀ ਟੋਕਦੀ ਨਹੀਂ ਹੈਗੀ, ਜੇ ਕੱਚੇ ਬੰਦੇ ਨੂੰ ਫੜ ਵੀ ਲੈਂਦੇ ਨੇ ਤਾਂ ਰਿਪੋਰਟ ਵਗੈਰਾ ਨਹੀਂ ਕਰਦੇ, ਰਿਪੋਰਟ ਨਹੀਂ ਕਰਦੇ। ਬਸ ਉਹ ਹੈ ਕਿ ਤੁਹਾਡਾ ਕੰਟਰੈਕਟ ਲੱਗਾ ਹੋਇਆ, ਜੇ ਕੰਟਰੈਕਟ ਲੱਗਾ ਹੈ ਸਮਝ ਲਓ ਇੱਕ ਹਿਸਾਬ ਦਾ, ਆਪਾਂ ਦੂਜੀਆਂ ਕੰਟਰੀਆਂ ਕਹਿੰਦੇ ਨੇ ਵਰਕ ਪਰਮਿਟ ਲੱਗਾ, ਅਤੇ ਇੱਥੇ ਕੰਟਰੈਕਟ ਹੋਏ ਅਤੇ ਬੰਦਾ ਵਰਕ ਪਰਮਿਟ ਜਿਵੇਂ ਲੱਗਾ ਹੈ, ਅਤੇ ਤੁਹਾਨੂੰ ਕੋਈ ਵੀ ਜੀ ਐੱਨ ਆਰ ਹੋ ਗਈ ਜਾਂ ਪੁਲਿਸ ਹੋ ਗਈ ਵੀ ਤੁਹਾਨੂੰ ਵਾਧੂ ਤੰਗ ਨਹੀਂ ਕਰਦੇ। ਇੱਥੇ ਕੰਟਰੈਕਟ ਵਗੈਰਾ ਕਿੰਨੇ ਕੁ ਮਿਲ ਜਾਂਦਾ ਬੰਦੇ ਨੇ ਲੈਣਾ ਹੋਵੇ ਤਾਂ? ਭਾਜੀ ਉਹ ਤੇ ਵੇਖੋ, ਉਹ 2 ਨੰਬਰ ਦਾ ਕੰਮ ਤੇ ਆਪਾਂ ਕਰਦੇ ਕੋਈ ਨਹੀਂ ਹੈਗੇ ਹਨ, ਜਿਹੜੇ ਕਰਵਾਉਂਦੇ ਨੇ ਤੁਸੀਂ ਵੀ ਕਰਵਾਇਆ ਹੋਇਆ, ਕਰਵਾਉਂਦੇ ਨੇ ਉਹ ਇਹ ਆ ਕਿ ਕੰਟਰੈਕਟ ਲਾਉਂਦੇ ਨੇ ਇੱਥੇ ਮੁੰਡੇ ਆਪਣੇ, ਜਿਵੇਂ ਕੋਈ ਜਰਮਨ ਕੰਮ ਕਰ ਰਿਹਾ ਜੀ, ਕੋਈ ਫਰਾਂਸ ਕਰ ਰਿਹਾ, ਕੋਈ ਬੈਲਜੀਅਮ ਕਰ ਰਿਹਾ, ਉਹ 2,000-2,500 ਰੁਪਇਆ ਲੈਂਦੇ ਨੇ 6 ਮਹੀਨੇ ਦਾ ਕੰਟਰੈਕਟ ਦਾ। ਜਿਹੜਾ ਟੈਕਸ ਤੁਸੀਂ ਪਵਾਉਣਾ ਤੁਸੀਂ ਆਪਣੇ ਕੋਲੋਂ ਪੱਲਿਓਂ ਪਵਾਉਣਾ, ਉਹ 1 ਦਿਨ ਦਾ 10 ਯੂਰੋ ਰੁਪਇਆ ਟੈਕਸ, ਜੇ ਭਾਵੇਂ ਤੁਸੀਂ 10 ਦਿਨ ਦਾ ਪਵਾ ਲਓ, ਭਾਵੇਂ ਤੁਸੀਂ ਮੰਥਲੀ 30 ਦਿਨ ਦਾ ਪਵਾਉਣਾ, ਤਾਂ 300 ਯੂਰੋ ਤੁਹਾਨੂੰ ਟੈਕਸ ਪੇ ਕਰਨਾ ਪਏਗਾ, ਉਹ ਆਪਣਾ ਕੋਲੋਂ ਦੇਣੇ ਪੈਣਗੇ ਮਾਲਕ ਨੂੰ ਪੈਸੇ, ਜਿਹੜਾ ਮਾਲਕ ਤੁਹਾਡਾ ਟੈਕਸ ਲਾਏਗਾ। ਅਤੇ ਉਹ ਆਪਾਂ ਇਹ ਸਲਾਹ ਦਿੰਦੇ ਹਾਂ ਉਹਨਾਂ ਵੀਰਾਂ ਨੂੰ ਵੀ, ਉਹਦੇ ਵਿੱਚ ਵੀ ਬੜੀ ਧੋਖੇਦਾਰੀ ਹੈ, ਕਈ ਮਤਲਬ ਇਵੇਂ ਦੇ ਮੈਨੂੰ ਫਰੈਂਡ ਸਰਕਲ ਦੇ ਵਿੱਚ ਬੰਦੇ ਮਿਲੇ ਨੇ, ਜਿਹੜਾ ਬਾਅਦ 'ਚ ਕੀ ਕਹਿੰਦੇ ਨੇ ਵੀ ਅਸੀਂ ਨਾ 6 ਮਹੀਨੇ ਟੈਕਸ ਭਰਿਆ, ਵੀ 1,800 ਯੂਰੋ ਭਰਿਆ, 2,000 ਯੂਰੋ ਭਰਿਆ, ਵੀ ਸਾਡਾ ਕੋਈ ਟੈਕਸ ਚੜਾਇਆ ਨਹੀਂ ਮਾਲਕ ਨੇ। ਕਈ ਇਵੇਂ ਵੀ ਬੰਦੇ ਕਰਦੇ ਆ ਵੀ ਅਗਲੇ ਤੋਂ ਪੈਸੇ ਲਈ ਜਾਂਦੇ ਨੇ ਟੈਕਸ, ਮਤਲਬ ਕਿ ਚੜਾਉਂਦੇ ਆ, ਦਿੰਦੇ ਨੇ, ਜਦੋਂ ਫਿੰਗਰ ਵਾਲੀ ਆਉਂਦੇ ਨੇ ਡੇਟ ਹੁੰਦੀ ਹੈ, ਉਹਨਾਂ ਕੋਲ ਮਰਕਸ ਹੋ ਕਹਿੰਦੇ ਨੇ, ਅਤੇ ਆਪਾਂ ਅਪੋਇੰਟਮੈਂਟ ਕਹਿੰਦੇ ਨੇ ਇੰਗਲਿਸ਼ 'ਚ, ਜਦੋਂ ਮਰਕਸ ਹੋ ਲਈ ਆਉਂਦੇ ਨੇ ਇੱਥੇ ਫਿੰਗਰਾਂ ਦੀ ਡੇਟ ਲਈ, ਅਤੇ ਉਹ ਜਦੋਂ ਆ ਕੇ ਵਹਿੰਦੇ ਨੇ ਤਾਂ ਉਹਨਾਂ ਦਾ ਟੈਕਸ ਚੜਿਆ ਨਹੀਂ ਹੁੰਦਾ ਕੋਈ, ਅਤੇ ਕਈਆਂ ਦੇ ਪੇਪਰ ਵੀ ਬਹੁਤ ਖਰਾਬ ਹੋ ਚੁੱਕੇ ਆ ਚੱਕਰਾਂ 'ਚ। ਪਰ ਜੇ ਆਪਾਂ ਕੋਈ ਕੰਮ ਇਵੇਂ ਦਾ ਕਰਨੇ ਵੀ ਆ, ਅਤੇ ਕਿਸੇ ਵੀ ਆਪਣੇ ਜ਼ਿੰਮੇਵਾਰ ਬੰਦੇ ਕੋਲ ਜਾਂ ਕੋਈ ਆਪਣਾ ਰਿਲੇਟਿਵ ਹੈ ਜਾਂ ਯਾਰ ਦੋਸਤ ਜਿੱਥੇ ਤੁਸੀਂ ਵਿਸ਼ਵਾਸ ਕਰਦੇ ਹੋ, ਉਹਦੇ ਕੋਲੋਂ ਕੰਮ ਕਰਵਾਓ, ਆਪਾਂ ਤਾਂ ਇਹ ਮਤਲਬ ਕਹਿ ਸਕਦੇ ਹਾਂ ਵੀ ਜਣੇ ਖਣੇ 'ਤੇ ਵਿਸ਼ਵਾਸ ਵੀ ਨਾ ਕਰੋ, ਕਿਉਂਕਿ ਉਹ ਯੂਰਪ ਹੈ, ਯੂਰਪ ਦੇ ਵਿੱਚ ਕੁਛ ਵੀ ਮਤਲਬ ਕਿ ਹੋ ਸਕਦਾ, ਕਿਉਂਕਿ ਤੁਹਾਡਾ ਪੈਸੇ ਦਾ ਮਸਲਾ ਹੈ ਜੀ, ਪੈਸੇ ਰੁੱਖਾਂ ਨੂੰ ਤਾਂ ਲੱਗਦੇ ਨਹੀਂ ਹੈ ਨਾ। ਅਤੇ ਆਪਾਂ ਮਿਹਨਤ ਕਰਨੇ ਆ, ਮਿਹਨਤ ਕਰਕੇ ਭਾਵੇਂ ਤੁਸੀਂ ਜਰਮਨ ਕੰਮ ਕਰ ਰਹੇ ਹੋ, ਭਾਵੇਂ ਸਵਿਸ ਕਰ ਰਹੇ ਹੋ, ਪਰ ਤੁਹਾਡਾ ਪੈਸਾ ਹੈ ਵੀ ਤੁਹਾਡਾ ਪੈਸੇ ਨੂੰ ਤੁਸੀਂ ਸਹੀ ਯੂਜ਼ ਕਰੋ, ਵੀ ਕਈ ਇੱਥੇ ਉੱਥੇ ਬੈਠੇ ਇਵੇਂ ਪੈਸੇ ਪਾਈ ਹੁੰਦੇ ਨੇ, ਅਤੇ ਆਪਣੇ ਪੁਰਤਗਾਲ ਦੇ ਕਈ ਭਰਾ ਵੀਰ ਭਰਾ ਇਵੇਂ ਦੇ ਹੈਗੇ ਨੇ, ਜਿਹੜਾ ਕੁਝ ਲੋਕ ਮਤਲਬ ਕੰਮ ਕਰਦੇ ਨੇ, ਉਹ ਇਵੇਂ ਦਾ ਕੰਮ ਕਰ ਦਿੰਦੇ ਨੇ ਕਿ ਉਹ ਸੋਚਦਾ ਵੀ ਅਗਲਾ ਸਵਿਸ ਬੈਠਾ ਹੈ, ਉਹਦੇ ਕੋਲ ਪੈਸੇ ਲਈ ਚੱਲੋ, ਅਤੇ ਇੱਥੇ ਉਹਦਾ ਮਤਲਬ ਕਿ ਜੇ ਆਪਾਂ ਪੈਸਾ ਲਿਆ ਤਾਂ ਉਹਦਾ ਕੰਮ ਕਰੋ, ਵੀ ਅਗਰ 100% ਨਹੀਂ ਕਰਨਾ 90% ਉਹਦਾ ਕੰਮ ਕਰਕੇ ਦਿਓ, ਵੀ ਅਗਲਾ ਵੀ ਨਾ ਦੁਖੀ ਹੋਵੇ ਅਤੇ ਤੁਸੀਂ ਵੀ ਆਪਣਾ ਬੈਨੀਫਿਟ 'ਚ ਰਹੋ। ਅਤੇ ਕਈ ਲੋਕ ਮਤਲਬ ਕਿ ਇਵੇਂ ਬਹੁਤ ਨੁਕਸਾਨ ਕਰਾ ਚੁੱਕੇ ਨੇ ਆਪਣੇ ਪੇਪਰਾਂ ਦਾ, ਕਿਉਂਕਿ ਪੇਪਰਾਂ ਕਰਕੇ ਹੀ ਪੁਰਤਗਾਲ ਹੈ, ਪੁਰਤਗਾਲ 'ਚ ਹੀ ਪੇਪਰ ਬਣਦੇ ਨੇ, ਅਗਰ ਤੁਹਾਡੇ ਕੋਲ ਪੇਪਰ ਨਹੀਂ ਹੈਗੇ ਤਾਂ ਫਿਰ ਤੁਹਾਨੂੰ ਬਹੁਤ ਦੁੱਖ ਹੈ। ਇਹ ਸਨ ਥੋੜ੍ਹੀਆਂ ਥੋੜ੍ਹੀਆਂ ਛੋਟੀਆਂ ਜਿਹੀਆਂ ਜਾਣਕਾਰੀਆਂ, ਕਿਉਂਕਿ ਮੇਰੇ ਕੋਲ ਟਾਈਮ ਬਹੁਤ ਸ਼ੋਰਟ ਆਏ ਅਤੇ ਪੁਰਤਗਾਲ ਦੇ ਵਿੱਚ ਰੁਕਣ ਦਾ, ਮੈਂ ਆਵੇ ਬਸ 1 ਨਾਈਟ ਵਾਸਤੇ ਇੱਥੇ ਆਇਆ ਸੀ ਅਤੇ ਬੈਕ ਜਾ ਰਹੇ ਹਾਂ। ਜਾਣਕਾਰੀ ਹੋਰ ਵੀ ਬੜੀ ਇੱਥੋਂ ਤੁਹਾਨੂੰ ਇਕੱਠੀ ਕਰਕੇ ਦੇਣੀ ਸੀ, ਅਤੇ ਜੇ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਹੋਰ ਕੋਈ ਛੋਟੀ ਮੋਟੀ ਜਾਣਕਾਰੀ ਹੋਵੇ ਤਾਂ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ, ਅਤੇ ਜੇ ਮੈਂ ਵੀ ਇਹ ਵੀਰ ਵੀ ਆਪਣੇ ਉਸ ਵੀਡੀਓ ਦੇ ਥੱਲੇ ਤੁਹਾਡੇ ਕਮੈਂਟਾਂ ਦੇ ਜਵਾਬ ਦੇ ਦੇਣਗੇ, ਅਤੇ ਜਿੰਨਾ ਕੁ ਆਪਾਂ ਨੂੰ ਪਤਾ ਹੋਇਆ ਆਪਾਂ ਤੁਹਾਡੇ ਕਮੈਂਟਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਅਤੇ ਮੁੱਖ ਦੀ ਗੱਲ ਇਹ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਘੰਟੀ ਦਾ ਬਟਨ ਵੀ ਦਬਾਓ ਜਿਵੇਂ ਆਮ ਕਹਿੰਦੇ ਨੇ, ਕਿਉਂਕਿ ਭਾਅ ਜੀ ਇਹ ਮੇਰੇ ਭੂਆ ਜੀ ਦੇ ਲੜਕੇ ਨੇ, ਅਤੇ ਇਹ ਨਹੀਂ ਭੂਆ ਜੀ ਲੜਕੇ ਨੇ ਵੈਸੇ ਵੀ, ਮਤਲਬ ਕਿ ਕਰੈਕਟਰ ਵਾਈਜ਼ ਵੀ ਵੀਡੀਓ ਜਿਹੜੀ ਹੈ ਉਹ ਜੈਨੂਅਨ ਹੀ ਵਿਖਾਉਂਦੇ ਨੇ, ਕੋਈ ਮਤਲਬ ਕਿ ਲੋਫਰ ਪੂਣਾ ਜਾਂ ਐਕਸੈਕਟਰਾ ਜੋ ਵੀ ਹੁੰਦਾ ਮਤਲਬ ਉਵੇਂ ਦਾ ਨਹੀਂ ਹੈਗਾ, ਤੁਹਾਨੂੰ ਇਨਫੋਰਮੇਸ਼ਨ ਹੀ ਮਿਲੇਗੀ ਹਰ ਕੰਟਰੀ ਬਾਰੇ ਜਿੱਥੇ ਜਿੱਥੇ ਉਹ ਘੁੰਮ ਰਹੇ ਨੇ। ਬਾਕੀ ਇਹਦੇ ਵਿੱਚ ਕੁਛ ਹੋਰ ਐਕਟਰਾ ਮਤਲਬ ਕਿ ਅਸੀਂ ਕੋਈ ਮਸਾਲੇ ਇਨਕਲੂਡ ਨਹੀਂ ਕਰਦੇ ਕੁਛ ਵੀ ਯਾਰਾ ਵਗੈਰਾ। ਬਿਲਕੁਲ ਇਹਨਾਂ ਬਿਲਕੁਲ ਸਹੀ ਗੱਲ ਕਹੀ, ਕਿਉਂਕਿ ਜਿਹੜੇ ਦੇਸ਼ਾਂ ਦੇ ਵਿੱਚ ਮੈਂ ਘੁੰਮ ਰਿਹਾ ਨਾ, ਇੱਥੇ ਜਿਸ ਤਰ੍ਹਾਂ ਦਾ ਮਰਜ਼ੀ ਕੰਟੈਂਟ ਪਾ ਲਓ ਵੀਡੀਓ ਵਾਇਰਲ ਕਰਨ ਵਾਸਤੇ, ਤਾਂ ਤੁਹਾਨੂੰ ਪਤਾ ਹੀ ਅੱਗੇ ਹੈ ਨਾ ਮੈਂ ਕੀ ਕਹਿਣਾ ਚਾਹੁੰਦਾ ਵਾਂ। ਅਤੇ ਆਪਾਂ ਕੋਈ ਵੀ ਇੱਕ ਵੀ ਵਲਗੈਰਿਟੀ ਕਿ ਜਿਹੜਾ ਉੱਦਾਂ ਦੀ ਵੀਡੀਓ ਨਹੀਂ ਬਣਾ ਰਹੇ ਤਾਂ ਨਾ ਹੀ ਉੱਦਾਂ ਦੀਆਂ ਪਾ ਰਿਹਾ ਕਿ ਜਿਹੜਾ ਫੈਮਿਲੀ ਆਪਣੀ ਵੀਡੀਓ ਦੇਖਦੀਆਂ ਨੇ, ਅਤੇ ਮੈਂ ਕਦੀ ਨਹੀਂ ਕਿਹਾ ਕਿ ਚੈਨਲ ਸਬਸਕ੍ਰਾਈਬ ਕਰੋ, ਵੀਰ ਨੇ ਜ਼ਰੂਰ ਕਿਹਾ, ਅਤੇ ਇਹਨਾਂ ਦੀ ਗੱਲ 'ਤੇ ਗੌਰ ਕਰਿਓ, ਅਤੇ ਸਪੋਰਟ ਦੀ ਤੁਹਾਡੀ ਬੜੀ ਜ਼ਰੂਰਤ ਰਹਿੰਦੀ, ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ।